कठुआ न्यूज़ 24/7 देखने वाले सारे दर्शकों तीन शर्मा तरफों हाथ जोड़िए राम राम। अज सवेरे एक जड़ा ना बड़ा ही दुख वाला समाचार आया, दुख वाला कहली आया भी मैं तुसें सुनाउणा। तो के समाचार है? समाचार यह है कि चढ़वाल च डिस्ट्रिक्ट कठुआ का अस गलाई सकने कि बड़ा बड़ा जड़ा ना कजारिए का शोरूम है, हार्डवेयर का शोरूम है, तो सारा लगभग समान उत्थे मिलता है। उत्थे जिहड़ी है ना बड़ी ज़्यादा भीषण जिहड़ी है ना वह अग लगी है। तो जेडे ओनर हे उनका गलाना हा राती अस 8:30 बजे जड़ा ना वो बंद करी गए हे। तो सवेरे सानू पुलिस वाले का फोन आया कोई 5-6 बजे के करीब आया, 5 बजे के करीब कि इत्थे जिहड़ी है ना बड़ी अग लगी दी है। तो अग लगने का कारण जिहड़ा हाले तक स्पष्ट नहीं होया, पर मैं तुसें कि सुना कि अग जिहड़ी है ना शोरूम के पिछों लगना शुरू हुई। पिछों लगदे लगदे अंदर गोदाम च पूरी मतलब सारा सारा ना सब कुछ मैक्सीम समान जिहड़ा उहदा ना वह फुकोइए दा सारा। तो मैं तुसें ये भी सुनाउणा कि SSP कठुआ अनायत अली भी उत्थे पुजे हे, तो उन्हें भी मौके पर पुजे जिहड़ा ना सारा मुआयना किया। तो जिहड़े ओनर हे उन्दे कन्ने भी गल कीती, कन्ने उन्दे ये भी गलाया कि अग इन्नी ज़्यादा है कि सानू फायर ब्रिगेड जिहड़ी ना सांबे तो भी मंगाणी पईआं, इत्थों तो गईआं गईआं सांबे तो भी जिहड़ियां मंगाणी पईआं। उहदे कन्ने कन्ने जिहड़ी कन्ने दुकानां सी ना सब तो वड्डा खतरा हा टायर वाली दुकान दा कि टायर दी कन्ने दुकान ही उत्थे शुकर बनाओ कि हाले अग नहीं लगी। जो उत्थे अग लगी होंदी ते होर वड्डा जिहड़ा ना हादसा होई जाणा हा, पर इह जिहड़ा हादसा होया इह भी बड़ा गलत होया, इह भी नहीं होणा चाहीदा हा। ते उहदे बाद जिहड़ा मैं तुसें दस्सां कि जिहड़े लागे वाले लोग हे जिन्हें भी आंढ़ गुआंढ वाले लोग हे उन्हें भी बड़ी हेल्प की अग बुझाने दे, पर अग जी है ना वो बुझी नहीं पाई क्योंकि तुम्हें पता है प्लाईवुड का समान होंगे अंदर और भी कई समान हार्डवेयर का समान, तो अग जी है ना वो फैलती है। तो हाले तक इसलिए तक भी मैं तुम्हें सुना दर्शकों कि उत्थे जड़ा है ना अग उपर काबू पाने का काम जड़ा ना वो चला करता। हूँ तुम सुनो शोरूम के मालक हों के कनाला हाँ, तो कन्ने कन्ने उत्थे स्थानीय लोगों का, तो वह कन्ने SSP कठुआ अनायत अली होने के गलाया ये भी तुम जरूर सुनो। कजारिया का शोरूम है जी, इतने सवेरे राती 8:30 बजे आए बंद करिए गया। सवेरे सानू इतने पुलिस वाले का फोन आया कि तुहाडे अंदर धुआं निकला दा है, तो 5 बजे मैं इतने पुजी आया तो अंदर सारे धुआं धुआं ही हाँ, मतलब अग उस थोड़ी इन्नी ज़्यादा नहीं पिछे गई, बट उसके बाद जी अग सारे फैली मतलब
ਕੋਈ ਉਹਨਾਂ ਤੋਂ ਨਹੀਂ ਪਤਾ ਲੱਗੇ ਕਿ ਕਾਰਨ ਜੇ ਰਿਹਾ ਕੋਈ ਅੱਗ ਲੱਗੀ ਕੁਛ ਨਹੀਂ ਪਤਾ ਮੌਕੇ ਉਹ ਟੀਮਾਂ ਪਹੁੰਚੀ ਨਹੀਂ ਇੱਥੇ ਫਾਇਰ ਬ੍ਰਿਗੇਡ ਵਾਲੇ ਐਸਐਸਪੀ ਫਾਇਰ ਬ੍ਰਿਗੇਡ ਵਾਲੇ ਇੱਕ ਫਾਇਰ ਬ੍ਰਿਗੇਡ ਪਹੁੰਚੀ ਆ ਜਲਦੀ ਵਾਲੇ ਕੋਈ 5:30 ਵਜੇ ਬਾਕੀ ਵਾਲੇ ਲੇਟ ਹੀ ਆਏ ਨੇ ਸਾਰੇ ਤੇ ਕਿੰਨਾ ਨੁਕਸਾਨ ਲਗਭਗ ਕਿ ਨੁਕਸਾਨ ਤਾਂ ਹੈ ਹੀ ਆ ਸਰ 2-2.5 ਕਰੋੜ ਦਾ ਨੁਕਸਾਨ ਹੋ ਗਿਆ ਸਾਡਾ ਜੇ ਚੜਵਾਲ ਜੋਗਾ ਹਾਰਡਵੇਅਰ ਦਾ ਸ਼ੋਰੂਮ ਹੈ ਔਰ ਬਹੁਤ ਵੱਡਾ ਸਾਡੇ ਕਠੂਆ ਡਿਸਟ੍ਰਿਕਟ 'ਚ ਸਭ ਤੋਂ ਵੱਡਾ ਅੱਛਾ ਸ਼ੋਰੂਮ ਬਣੇ ਦਾ ਇਹ ਸਵੇਰੇ ਥਰੂ ਪੁਲਿਸ ਡਿਪਾਰਟਮੈਂਟ ਇਨਫੋਰਮੇਸ਼ਨ ਮਿਲੀ ਹੈ ਇਹਨੇ ਯੋਗਰਾਜ ਹੋ ਰਹੇ ਵੀ ਤੁਹਾਡੇ ਅੰਦਰ ਕੁਛ ਧੂੰਆਂ ਨਿਕਲਦਾ ਤੁਸੀਂ ਆਈਏ ਦੇਖੋ ਜੇ ਲਾਈਏ ਦੇਖਿਆ ਆਏ ਨੇ ਤਾਂ ਅੱਗੇ ਅੱਗ ਲੱਗੀ ਦੀ ਸੀ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਪਤਾ ਚੱਲ ਸਕਿਆ ਫਿਰ ਸਾਰੇ ਨੇ ਥਰੂ ਪੁਲਿਸ ਡਿਪਾਰਟਮੈਂਟ ਸਾਰੇ ਲੋਕ ਵੀ ਸਾਡੇ ਲੋਕਲ ਇਕੱਠੇ ਹੋਈ ਹੈ ਸਾਰੇ ਇਮੀਡੀਏਟਲੀ ਫਾਇਰ ਬ੍ਰਿਗੇਡ ਮੰਗਾਏ ਫਾਇਰ ਬ੍ਰਿਗੇਡ ਦੀ ਪਹਿਲੇ ਇੱਕ ਗੱਡੀ ਆਈ ਹੈ ਥੋੜ੍ਹਾ ਫਾਇਰ ਬ੍ਰਿਗੇਡ ਵਾਲਾ ਥੋੜ੍ਹਾ ਜਿਹਾ ਲੇਟ ਹੋਇਆ ਕੰਮ ਉਹਦੇ ਬਾਅਦ 'ਚ ਸਾਡਾ ਐਡਮਿਨਿਸਟ੍ਰੇਸ਼ਨ ਵੀ ਆਈ ਹੈ ਡੀ ਐੱਸ ਪੀ ਸਾਹਿਬ ਆਈ ਹੈ ਅਤੇ ਐੱਸ ਐੱਸ ਪੀ ਸਾਹਿਬ ਕਾਫੀ ਦੇਰ ਦੇ ਇੱਥੇ ਆਈ ਹੈ ਬੈਠੇ ਦੇ ਨੇ ਊਂ ਜਾਈਏ ਕੰਟਰੋਲ ਹੋਈ ਹੈ ਅਤੇ ਜਿਹੜਾ ਨੁਕਸਾਨ ਹੈ ਉਹ ਨੁਕਸਾਨ ਇਨ ਕਰੋੜ 'ਚ ਹੈ ਆਇਆ ਕੁਛ ਨਹੀਂ ਆਖੀ ਸਕਦਾ ਕਿੰਨਾ ਨੁਕਸਾਨ ਹੋਇਆ ਕਿੰਨਾ ਨਹੀਂ ਹੋਇਆ ਲੇਕਿਨ ਇਨ ਕਰੋੜ 'ਚ ਸਾਡੇ ਕਠੂਆ ਡਿਸਟ੍ਰਿਕਟ ਕੋਲ ਸਭ ਤੋਂ ਵੱਡਾ ਜਿਹੜਾ ਨਾ ਕਠੂਆ ਦੇ ਲੋਕ ਜੰਮੂ ਤੱਕ ਲੋਕ ਇਸ ਸ਼ੋਰੂਮ ਦੇ ਵਿੱਚ ਸਮਾਨ ਲੈਣ ਆਉਂਦੇ ਨੇ ਤਾਂ ਸਾਡੇ ਇੱਕ ਚੜਵਾਲ ਵਪਾਰ ਮੰਡਲ ਉੱਪਰ ਇਹ ਬੜਾ ਵੱਡਾ ਇੱਕ ਦੁੱਖ ਦਾ ਪਹਾੜ ਪਿਆ ਆ ਜਿਹੜਾ ਕਿ ਐਡਾ ਵੱਡਾ ਸ਼ੋਰੂਮ ਪੂਰਾ ਟੋਟਲੀ ਲਾਸ ਹੋ ਚੁੱਕਿਆ ਪ੍ਰਸ਼ਾਸਨ ਕੋਲ ਅੱਗੇ ਸਾਡਾ ਜਿਹੜਾ ਇਹ ਸ਼ੋਰੂਮ ਦਾ ਨੁਕਸਾਨ ਹੋਇਆ ਇਹ ਥੋੜ੍ਹੀ ਜਿਹੀ ਭਰਪਾਈ ਕੀਤੀ ਜਾ ਤਾਂ ਕਿ ਇਹ ਦੁਬਾਰਾ ਆਪਣੀ ਦੁਕਾਨ ਚਾਲੂ ਕਰੀ ਸਕੇ ਇਹ ਸੁਬਹ ਕੋਈ 6:30 ਕੇ ਕਰੀਬ ਹਮੇ ਇਨਫੋਰਮੇਸ਼ਨ ਆਈ ਕਿ ਐਸੇ ਐਸੇ ਯਹਾਂ ਪੇ ਇੱਕ ਮੇਜਰ ਫਾਇਰ ਬ੍ਰੇਕਆਊਟ ਹੋ ਗਿਆ ਹੈ ਉਸਕੇ ਬਾਅਦ ਇਮੀਡੀਏਟਲੀ ਯਹਾਂ ਕੇ ਥਾਨਾ ਜੋ ਥਾਣੇਦਾਰ ਹੈ ਹਮਾਰੇ ਐਸ ਐੱਚ ਓ ਰਾਜਬਾਗ ਚੌਕੀ ਅਫਸਰ ਚਡਵਾਲ ਔਰ ਹਮਾਰੇ ਐਸ ਡੀ ਪੀ ਓ ਸਾਹਿਬ ਕਾ ਆਫਿਸ ਬਿਲਕੁਲ ਬਗਲ ਮੇ ਹੈ ਤੋ ਇਹ ਸਾਰੀ ਮੈਨ ਪਾਵਰ ਅਲਰਟ ਹੋ ਗਈ ਇਹਨਾਂ ਨੇ ਫਾਇਰ ਬ੍ਰਿਗੇਡ ਕੇ ਲਈ ਪੀ ਸੀ ਆਰ ਕੋ ਇਨਫੋਰਮ ਕੀਆ ਹੈ ਟਾਈਮਲੀ ਹਮਾਰੀ ਜੋ ਯਾਤਰਾ ਰੂਟ ਪੇ ਫਾਇਰ ਕੀ ਗਾੜੀਆਂ ਥੀ ਵੋ ਮੂਵ ਕੀ ਗਈ ਹੈ ਉਸਕੇ ਇਲਾਵਾ ਜਬ ਦੇਖਾ ਗਿਆ ਕਿ ਫਾਇਰ ਇੱਕ ਦੋ ਗਾੜੀਓ ਸੇ ਨਹੀਂ ਰੁਕ ਰਹੀ ਹੈ ਐਡੀਸ਼ਨਲ ਫਾਇਰ ਬ੍ਰਿਗੇਡ ਮੰਗਾਈ ਗਈ ਸਾਂਬਾ ਸੇ ਔਰ ਵਿਜੇਪੁਰ ਸੇ ਤੋ ਅਭੀ ਹਮਾਰੇ ਪਾਸ ਕਮ ਸੇ ਕਮ 6 ਗਾੜੀਆਂ ਹੈ ਜੋ ਯਹਾਂ ਕਾਮ ਕਰ ਰਹੀ ਹੈ ਲਗਾਤਾਰ ਅਭੀ ਵੀ ਫਾਇਰ ਆਲਮੋਸਟ ਕੰਟਰੋਲ ਹੋਈ ਹੈ ਮਗਰ ਛੋਟੇ ਛੋਟੇ ਜੋ ਪੁਆਇੰਟਸ ਹੈ ਉਨ ਪੇ ਫਾਇਰ ਫਿਰ ਸੇ ਹਮੇ ਦਿਖ ਰਹੀ ਹੈ ਕਭੀ ਕਹੀਂ ਸੇ ਤੋ ਇਸਕੋ ਟਾਈਮ ਲਗੇਗਾ ਮਗਰ ਇਹ ਹੈ ਕਿ ਲੋਗੋਂ ਕੀ ਔਰ ਪੁਲਿਸ ਕੀ ਔਰ ਫਾਇਰ ਕੇ ਸਪੈਸ਼ਲੀ ਜੋ ਫਾਇਰ ਫਾਈਟਰਸ ਹੈ ਉਨਕੀ ਮਿਹਨਤ ਕੀ ਵਜ੍ਹਾ ਸੇ ਟਾਈਮਲੀ ਕੰਟਰੋਲ ਹੁਆ ਔਰ ਅਗਲ ਬਗਲ ਕੀ ਜੋ ਬਾਕੀ ਦੁਕਾਨੇ ਔਰ ਖਾਸ ਕਰ ਇੱਕ ਜੋ ਟਾਇਰ ਕਾ ਸ਼ੋਰੂਮ ਹੈ ਉਸਕੋ ਬੜਾ ਰਿਸਕ ਥਾ ਵੋ ਸਪਰੈਡ ਨਹੀਂ ਹੋਣੇ ਦੀ ਹੈ ਇਹ ਇੱਕ ਮੈਂ ਸਮਝਤਾ ਹੂੰ ਅੱਛੀ ਕਾਮਯਾਬੀ ਹੈ ਵਿਦਾਊਟ ਐਨੀ ਕੋਲੈਟਰਲ ਵਿਦਾਊਟ ਐਨੀ ਸਿਵਿਲੀਅਨ ਡੈਮੇਜ ਵਿਦਾਊਟ ਐਨੀ ਪੁਲਿਸ ਜਾਂ ਹਮਾਰੀ ਫੋਰਸਿਸ ਕੇ ਕਿਸੀ ਕੋ ਇੰਜਰੀ ਹੋ ਤੋ ਇਸਕੇ ਬਾਅਦ ਵੀ ਹਮ ਯਹਾਂ ਇਨਸ਼ੋਰ ਕਰੇਂਗੇ ਕਿ ਇੱਕ ਥੋੜ੍ਹਾ ਸਾ ਸਿਕਿਓਰ ਪੈਰੀਮੀਟਰ ਬਣਾ ਕੇ ਰੱਖੇ ਤਾਂ ਕਿ ਅਭੀ ਵੀ ਰਿਸਕ ਹੈ ਅੰਦਰ ਸੇ ਕੁਛ ਕੋਈ ਚੀਜ਼ ਗਰਮ ਗਿਰੇ ਨਾ ਕਿਸੀ ਕੇ ਉੱਪਰ ਮੈਂ ਲੋਗੋਂ ਸੇ ਵੀ ਇਹ ਰਿਕੁਐਸਟ ਕਰਤਾ ਹੂੰ ਕਿ ਆਪਣਾ ਡਿਸਟੈਂਸ ਬਣਾ ਕੇ ਰੱਖੇ ਇਸ ਸੇ ਔਰ ਪੁਲਿਸ ਕੇ ਸਾਥ ਐਨਰਜੀ ਮੇ ਜੋ ਹੈ ਇਸਕੋ ਐਗਜ਼ੀਕਿਊਟ ਕਰਨੇ ਮੇ ਮਦਦ ਕਰੇ ਥੈਂਕ ਯੂ ਸੋ ਮਚ ਸੁਬਹ ਸੇ ਆਪ ਯਹਾਂ ਪਰ ਪਹੁੰਚੇ ਹੈ ਕਿਆ ਸਥਿਤੀ ਕਾ ਜਾਇਜ਼ਾ ਵੀ ਲਿਆ ਹੈ ਕੋਈ ਕਾਰਨੋਂ ਕਾ ਪਤਾ ਚਲਾ ਹੈ ਕੋਈ ਜੀ ਕਾਰਨ ਮੋਸਟਲੀ ਇਲੈਕਟ੍ਰਿਸਿਟੀ ਰਿਲੇਟਿਡ ਲਗਤਾ ਹੈ ਸ਼ਾਰਟ ਸਰਕਿਟ ਰਿਲੇਟਿਡ ਆਲਦੋ ਅਭੀ ਇਹ ਇੱਕ ਅਸੰਪਸ਼ਨ ਰਹੇਗੀ ਜੈਸੇ ਹੀ ਸਰਵੇਅਰ ਆਏਗੇ ਬਾਕੀ ਚੀਜ਼ੇ ਜੈਸੇ ਥੋੜ੍ਹਾ ਸਾ ਧੂੰਆਂ ਵੀ ਕਮ ਹੋਗਾ ਸਮੋਕ ਕਮ ਹੋਗੀ ਤੋ ਚੀਜ਼ੇ ਕਲੀਅਰ ਹੋ ਜਾਏਗੀ ਵੋ ਇੱਕ ਬਾਤ ਕੀ ਕਾਰਵਾਈ ਹਮ ਸਾਥ ਮੇ ਕਰੇਂਗੇ ਹੀ ਉਸਕੇ ਇਲਾਵਾ ਜਾਇਜ਼ਾ ਮੌਕੇ ਕਾ ਲੈਣਾ ਕਿਉਂਕਿ ਜਿਸ ਤਰੀਕੇ ਸੇ ਐਸ ਡੀ ਪੀ ਓ ਸਾਹਿਬ ਨੇ ਬਤਾਇਆ ਕਿ ਮੇਜਰ ਫਾਇਰ ਹੈ ਔਰ ਜਿਤਨਾ ਅਮਲਾ ਮੂਵ ਕਰਾਣੇ ਕੀ ਜ਼ਰੂਰਤ ਥੀ ਉਸ ਹਿਸਾਬ ਸੇ ਐਸ ਐੱਸ ਪੀ ਕਾ ਹੋਣਾ ਔਨ ਸਪੋਟ ਜ਼ਰੂਰੀ ਥਾ ਇਸ ਲਈ ਹਮ ਟਾਈਮਲੀ ਆ ਗਏ ਤਾਂ ਕਿ ਇਹ ਚੀਜ਼ੇ ਦੇਖੀ ਜਾਏ ਔਨ ਸਪੋਟ ਦੀ ਜੀ ਔਨ ਕਰਨਾ ਇੱਕ ਅਲੱਗ ਬਾਤ ਹੋਤੀ ਹੈ ਇੱਕ ਅਲੱਗ ਤਰੀਕੇ ਸੇ ਕੰਟਰੋਲ ਹੋਤੀ ਹੈ ਚੀਜ਼ੇ ਤੋ ਉਸ ਚੀਜ਼ ਕੋ ਸੁਪਰਵਾਈਜ਼ ਕਰਨੇ ਕੇ ਲੀਏ ਸੀਨੀਅਰ ਆਫਿਸਰਸ ਕੀ ਵੀ ਸੇਮ ਡਾਇਰੈਕਸ਼ਨ ਸੇ